लो जी ਇਹਦੀ ਹੋ ਗਈ ਕਲਚ ਪਲੇਟ ਸਲਿੱਪ ਤੁਹਾਨੂੰ ਦਿਖਾਉਣਾ ਮੈਂ ਇੱਥੇ ਰੱਖ ਕਲਚ ਪਲੇਟ ਸਲਿੱਪ ਹੋ ਗਈ ਇਹਦੀ ਆ ਹੁੰਦੀ ਹੈ ਇੱਥੇ ਇਹ ਹੈਗਾ ਜੀ ਨਿਊ ਹੋਲੈਂਡ 3230 ਹੋਰ ਕੀ ਹੋ ਗਿਆ ਕਲਚ ਪਲੇਟ ਤੋਂ ਇਲਾਵਾ ਹੈ ਗੇਅਰ ਦੀ ਰਾਡ ਟੁੱਟ ਗਈ ਜੀ ਇੱਕ ਆ ਦੇਖੋ ਜੀ ਆ ਖੋਲਿਆ ਪਿਆ ਆ ਪਏ ਗੇਅਰ